ਬਾਲੀਵੁੱਡ ਦੇ ਮਿਸਟਰ ਪਰਫੈਕਟ ਮੰਨੇ ਜਾਂਦੇ ਆਮਿਰ ਖਾਨ ਦੀ ਵਾਈਫ ਕਿਰਨ ਰਾਓ ਵੱਲੋਂ ਡਾਇਰੈਕਟਡ ਫਿਲਮ ਲਾਪਤਾ ਲੇਡੀਜ਼ ਜਿਹੜੀ ਮਾਰਚ ਦੇ ਵਿੱਚ ਰਿਲੀਜ਼ ਹੋਈ ਆ, ਇਹ ਫਿਲਮ ਦੇ ਵਿੱਚ ਉਹ ਜਾਦੂ ਦੇਖਣ ਨੂੰ ਮਿਲੂਗਾ ਜਿਹੜਾ ਆਮਿਰ ਖਾਨ ਦੀਆਂ ਲੇਟੈਸਟ ਫਿਲਮਾਂ ਦੇ ਵਿੱਚ ਮਿਸਿੰਗ ਸੀ। ਲਾਪਤਾ ਲੇਡੀਜ਼ ਮਾਰਚ ਦੇ ਵਿੱਚ ਰਿਲੀਜ਼ ਹੋਈ ਆ ਐਂਡ ਫਿਲਮ ਦਾ ਜੋ ਪਲੋਟ ਲਾਈਨ ਹੈ ਉਹ ਸੰਨ 2000 ਦੇ ਅਰਾਊਂਡ ਬੇਸਡ ਹੈ, ਜਦੋਂ ਇਨਫੋਰਮੇਸ਼ਨ ਟੈਕਨੋਲੋਜੀ ਬਹੁਤ ਘੱਟ ਸੀ, ਮੋਬਾਈਲ ਫੋਨ ਬਹੁਤ ਘੱਟ ਸੀ। ਐਂਡ ਫਿਲਮ ਦਾ ਪਲੋਟ ਦੋ ਲੇਡੀਜ਼ ਦੇ ਉੱਤੇ ਬੇਸਡ ਆ ਜੋ ਲਾਪਤਾ ਹੋ ਜਾਂਦੀਆਂ ਨੇ, ਐਂਡ ਉਹਦੇ ਉੱਤੇ ਲੋਕ ਕਿਵੇਂ ਰਿਐਕਟ ਕਰਦੇ ਨੇ, ਉਹਨੂੰ ਕਿਵੇਂ ਫਿਗਰ ਆਊਟ ਕਰਦੇ ਨੇ, ਉਹਦੇ ਉੱਤੇ ਪੂਰੀ ਕਹਾਣੀ ਬਣਾਈ ਗਈ ਹੈ। 2 ਘੰਟੇ ਦੀ ਕਹਾਣੀ ਦੇ ਵਿੱਚ ਮੈਂ ਕਹਿੰਦਾ ਕਿਆ ਸੈਂਸ ਆਫ ਹਿਊਮਰ ਆ, ਕਿਆ ਕਰੈਕਟਰ ਬਿਲਡ ਕੀਤੇ ਗਏ ਨੇ, ਐਂਡ ਹਰ ਇੱਕ ਐਕਟਰ ਦੀ ਪਰਫੋਰਮੈਂਸ ਲਾਜਵਾਬ ਆ। ਖਾਸ ਕਰਕੇ ਰਵੀ ਕਿਸ਼ਨ ਜੋ ਇੰਸਪੈਕਟਰ ਦਾ ਕਰੈਕਟਰ ਨਿਭਾਇਆ ਹੋਇਆ, ਮੈਂ ਕਹਿੰਦਾ ਹਾਸੇ ਨਾਲ ਭਰ ਦਿੰਦਾ ਜਦੋਂ ਵੀ ਸਕਰੀਨ ਦੇ ਉੱਤੇ ਆਉਂਦਾ। 2 ਘੰਟੇ ਤੁਹਾਨੂੰ ਸਕਰੀਨ ਅਪ ਦੇ ਨਾਲ ਫਿਲਮ ਜੋੜ ਕੇ ਰੱਖਦੀ ਹੈਗੀ, ਐਂਡ ਕਾਫੀ ਸੋਸ਼ਲ ਮੈਸੇਜਿੰਗ ਵੀ ਕੀਤੀ ਗਈ ਹੈਗੀ। ਕਿਤੇ ਨਾ ਕਿਤੇ ਥੋੜ੍ਹੀ ਜਿਹੀ ਜਿਹੜੀ ਕਿ ਆਊਟ ਜ਼ਿਆਦਾ ਲੱਗਦੀ ਗੀ, ਬਟ ਫੋਰਗੈਟੇਬਲ ਆ, ਤੁਸੀਂ ਦੇਖ ਸਕਦੇ ਹੋ। ਇੱਕ ਪਰਫੈਕਟ ਫੈਮਿਲੀ ਐਂਟਰਟੇਨਰ, ਬਹੁਤ ਹੀ ਟਾਈਮ ਬਾਅਦ ਦੇਖਣ ਨੂੰ ਮਿਲੀ। ਲਾਸਟ ਟਾਈਮ ਮੈਂ ਜਦੋਂ ਪੀਪਲੀ ਲਾਈਵ ਦੇਖੀ ਸੀ, ਉਹ ਵੀ ਆਮਿਰ ਖਾਨ ਪ੍ਰੋਡਕਸ਼ਨਸ ਦੇ ਵਿੱਚੋਂ ਸੀ। ਸੋ ਸ਼ਾਇਦ ਮੈਨੂੰ ਲੱਗਦਾ ਵੀ ਆਮਿਰ ਖਾਨ ਜੇ ਐਜ਼ ਅ ਐਕਟਰ ਨਹੀਂ ਕਰ ਸਕਦਾ, ਤਾਂ ਜਿਹੜਾ ਉਹਦਾ ਪ੍ਰੋਡਕਸ਼ਨ ਆ ਉਹ ਸਭ ਉਹ ਫਿਲਮਾਂ ਦੇ ਵਿੱਚ ਉਹ ਜਾਦੂ ਲੈ ਕੇ। ਲਾਪਤਾ ਲੇਡੀਜ਼ ਮੇਰੇ ਵੱਲੋਂ ਮਸਟ ਵਾਚ ਆ ਤੁਹਾਡੇ ਲਈ, ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਆਪਣੀ ਫੈਮਿਲੀ ਨਾਲ, ਹਾਸੇ ਨਾਲ ਭਰ ਜਾਓਗੇ। ਫਿਲਮ ਦੀ ਕਹਾਣੀ ਬੜੀ ਯੂਨੀਕ ਹੈ, ਦੇਖਿਓ ਐਂਡ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ। ਹੋਰ ਇਹੋ ਜਿਹੀਆਂ ਮੂਵੀਜ਼ ਦੇਖਣ ਲਈ ਭੁੱਲਰ ਕਲਿਕਸ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਐਂਡ ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।